कि मैं जब भी छेड़ता हूं दिल के तारों पे कोई नगमा, मैं जब भी छेड़ता हूं दिल के तारों पे कोई नगमा, मचलने लगती हैं नजरों में उसके शोकियां यारों, और मोहब्बत रुक नहीं सकती किसी दीवार के रोके, मोहब्बत रुक नहीं सकती किसी दीवार के रोके, बिठा लो लाख पहरे कर लो चाहे सख्तियां यारो, कर लो चाहे सख्तियां यारो। 7 फरवरी तो लैके 14 फरवरी नू वैलेंटाइन डे वीक वजो मनाया जांदा है, अते इस हफ्ते नू प्यार मुहब्बत दे हफ्ते वजो भी जाने जांदा है। इस हफ्ते दे विच अज असी तुहानू एक अजिही कहानी दिखाउण जा रहे हां जो एक अमर प्रेम कहानी वजो जानी जांदी है। साडे नाल इस वक्त पठानकोट दे प्रसिद्ध कवि बांका बहादुर अरोड़ा जी मौजूद ने, ते इन्हां दी कहानी एक मशहूर कहानी है, एक अमर कहानी है। अरोड़ा साहब, पहला तो बहुत बहुत स्वागत तुहाडा न्यूज़ 18 दे। शुक्रिया जी, धन्यवाद जी, प्रणाम। अरोड़ा साहब, किन्ने साल पहला एक कहानी चली, क्योंकि अज दी नौजवान पीढ़ी दी गल करिए ते अजकल ते प्यार मुहब्बत एक आम गल हो गई है। मैं दस रहा जी के गवर्नमेंट कॉलेज टांडा उड़मर दी स्टेज दे उत्ते ही मेरी ये प्रेम कहानी जिहड़ी आ ओह होई। मैनू अज फखर भी हुंदा कि उस वेले जद कि इहदे बारे इन्ना जिक्र नहीं सी हुंदा, उस वेले भी परमात्मा ने मैनू इन्नी हिम्मत दित्ती कि मैं चाहे अपनी जुबान दे उत्ते दहेज दी विरोध करदा करदा ही, लेकिन यह है कि साड़ी प्रेम कहानी उत्थे शुरू हो गई। मैं कह रहा सी सानू दहेज नहीं लैनी चाहीदी, लोग बोल रहे सी मेरे जिहड़े कैंडीडेट सी जिहड़े नाल साडे मुकाबला कर रहे सी उहनां दे विच ही एक लड़की, बड़ी खूबसूरत लड़की सी, लड़की ही कहांगा इस वेले मैं, ये वक्री गल है कि उत्थों प्रेम कहानी शुरू होंदी हुई। मैंने कहा दहेज नहीं लैनी चाहीदी, तो लड़की जिहड़ी है इसलिए उहदे वारी आई तो उहने कहा जी जिहड़े लोग इस वेले स्टेजां उत्ते चढ़ के तो जोर शोर नाल कहिंदे आ कि दहेज नहीं लैनी चाहीदी, जिसले उहनां दी अपनी वारी आउंदी है तो वह सब कुछ भुल जांदे आ और वध तो वध दहेज लैण वास्ते वह इसरार करदे आ। मैं जजस नूं एड्रैस किया, सारे स्टूडेंट्स नूं एड्रैस किया और उन्हां नूं कहा कि हाथ कंगन को आरसी क्या, पढ़े लिखे को फारसी क्या, मैं बांका बहादुर अरोड़ा इत्थे स्टेज दे उत्ते खड़े हो के इस दा हाथ हुणे बगैर दहेज दे पकड़न नूं तैयार हाँ, बोलो इहनू पुछो कि भी ये तैयार है। उस वेले रिएक्शन की सी, क्योंकि बड़े इन्ने ज़्यादा लोगों का क्राउड सी उस थान दे उत्ते, तुसी प्रपोज कर दिता सब दे सामने? देखो रिएक्शन ये सी कि वो चुप करके तो बैठ गई, क्योंकि जेड़े जेड़े डायस के उत्ते वो खड़ी सी वो उत्थों दी हट के तो अपनी जगह के उत्ते जाके बह गई। तो मैं उन्हें यह गल कही कि मैं आप ये कोई फैसला जड़ा है ये मैं नहीं करन दे वास्ते इन्नी मतलब हैगी आ, मैनू अपने माँ बाप को भी पुछना पएगा। तो मैं उन्होंने कहा जी वो तो गल ठीक है कि माँ बाप ने पूछा है, लेकिन ये प्यार मुहब्बत की कहानी जड़ी है उदे विच माँ बाप नू पुछन दी लोड़ नहीं। जे तुहानू लगता है कि भी मैं जो कह रहा सच है तो लोग सारी मेरी हिमायत कर रहे हैं तो फिर तो तुहानू मेरे वास्ते जिहड़ी है वह दिल खोल के अपनी सहमति जिहड़ी है वह दे देनी चाहीदी है। किवें परवान किवें चढ़िया अगे प्यार तुहाडा, किवें उन्हां नू वी तुहाडे वाले जिहड़ा खिच होवी होनी शुरू होई, किवें परवान चढ़िया तुहाडा दोनों का प्यार? इस तरह जी के
ਅੱਜ ਤਾਂ ਮੋਬਾਈਲ ਜਾਂ ਕਮਿਊਨੀਕੇਸ਼ਨ ਦੇ ਹੋਰ ਸਾਧਨ ਬੜੇ ਨੇ, ਲੇਕਿਨ ਉਸ ਵੇਲੇ ਕਮਿਊਨੀਕੇਸ਼ਨ ਦੇ ਸਾਧਨ ਨਹੀਂ ਸੀ। ਉਸ ਵੇਲੇ ਚਿੱਠੀ ਦਾ ਦੌਰ ਚੱਲਦਾ ਸੀ, ਹੱਥ ਜਿਹੜੇ ਆ ਨਾ ਉਹ ਹੀ ਟ੍ਰਾਂਸਫਰ ਕਰਦੇ ਹੁੰਦੇ ਸੀਗੇ, ਅਤੇ ਅਸੀਂ ਵੀ ਉਸੇ ਸਾਧਨ ਦਾ ਇਸਤੇਮਾਲ ਕੀਤਾ। ਔਰ ਉਸ ਵੇਲੇ ਉੱਥੋਂ ਮੇਰੀ ਜਿੱਤ ਹੋਣ ਦੇ ਬਾਅਦ ਮੈਨੂੰ ਇੱਕ ਚਿੱਠੀ ਜਿਹੜੀ ਆ ਉਹ ਪਹੁੰਚੀ ਬਾਈ ਪੋਸਟ, ਔਰ ਉਸ ਚਿੱਠੀ ਜਿਹੜੀ ਹੈ ਜੀ ਉਸ ਵੇਲੇ ਅੰਤਰਦੇਸ਼ੀ ਪੱਤਰ ਹੁੰਦਾ ਸੀ ਨੀਲੇ ਰੰਗ ਦਾ, ਉਹ ਜਿਹੜੀ ਚਿੱਠੀ ਹੈ ਉਹ ਮੇਰੇ ਕੋਲ ਪਹੁੰਚੀ ਕਿ ਤੁਸੀਂ ਬੜੇ ਵਧੀਆ ਮੁਕਾਬਲੇ ਹਿਸਾਬ ਦੇ ਨਾਲ ਆਪਣਾ ਕੇਸ ਪਲੀਡ ਕੀਤਾ, ਅਤੇ ਮੈਂ ਵੀ ਕੇਸ ਤੁਹਾਡੇ ਪਲੀਡ ਕੀਤੇ ਹੋਏ ਨੂੰ ਪ੍ਰਵਾਨ ਚੜ੍ਹਾਉਂਦੀ ਹਾਂ, ਲੇਕਿਨ ਇੱਕ ਚੀਜ਼ ਜ਼ਰੂਰ ਹੈ ਕਿ ਲੜਕੀ ਦਾ ਪਿਆਰ ਨੂੰ ਐਕਸੈਪਟ ਕਰਨਾ ਜਿਹੜਾ ਹੈ ਨਾ ਉਹ ਏਡੀ ਜਲਦੀ ਨਹੀਂ ਹੁੰਦਾ, ਲੇਕਿਨ ਮੁਹੱਬਤ ਹੈ। ਇਹਨੇ ਕਿਹਾ ਮੈਂ ਮੁਹੱਬਤ ਤੋਂ ਇਨਕਾਰ ਨਹੀਂ ਕਰਦੀ, ਮੈਨੂੰ ਤੁਹਾਡਾ ਲਹਿਜ਼ਾ, ਤੁਹਾਡੀ ਗੱਲਬਾਤ ਕਰਨ ਦਾ ਤਰੀਕਾ ਇਹ ਮੈਂ ਬਹੁਤ ਪਸੰਦ ਹੈ, ਅਤੇ ਜੇ ਮੌਕਾ ਮਿਲਿਆ ਤਾਂ ਮੈਂ ਸ਼ਾਦੀ ਤੁਹਾਡੇ ਨਾਲ ਹੀ ਕਰਾਂਗੀ, ਚਾਹੇ ਉਸ ਵੇਲੇ ਮੈਨੂੰ ਆਪਣੇ ਘਰਦਿਆਂ ਨਾਲ ਵੀ ਜਿਹੜੀ ਹੈ ਉਹ ਜ਼ਿੱਦ ਕਰਕੇ ਵੀ ਕਿਉਂ ਨਾ ਕਰਨੀ ਪਵੇ। ਉਸ ਸਮੇਂ ਪਰਿਵਾਰ ਦੇ ਵਿੱਚ ਕਾਫੀ ਵਿਰੋਧ ਹੁੰਦਾ ਸੀ, ਇਹ ਜਿਹੜੇ ਪਿਆਰ ਜਿਹੜੀ ਮੁਹੱਬਤਾਂ ਦੀ ਗੱਲਾਂ ਉਹਦੇ ਵਿੱਚ ਬਹੁਤ ਵਿਰੋਧ ਹੁੰਦਾ ਸੀ, ਅਰੇਂਜ ਮੈਰਿਜ ਦੇ ਵਿੱਚ ਜ਼ਿਆਦਾ ਲੋਕ ਉਹ ਕਰਦੇ ਸੀ। ਤੁਹਾਡੇ ਜਿਹੜਾ ਜਿਹੜਾ ਪਿਆਰ ਸੀ ਉਹ ਸ਼ਾਦੀ ਤੱਕ ਕਿਵੇਂ ਪ੍ਰਵਾਨ ਚੜਿਆ ਫਿਰ? ਇਸ ਤਰ੍ਹਾਂ ਜੀ ਕਿ ਮੇਰੇ ਫਾਦਰ ਇਨ ਲਾ ਬਾਰਡਰ ਸਿਕਿਉਰਿਟੀ ਫੋਰਸ ਦੇ ਵੱਡੇ ਅਫਸਰ ਸਨ, ਉਹਨਾਂ ਨੇ ਕਿਹਾ ਮੇਰੀ ਜਿਹੜੀ ਉਸ ਵੇਲੇ ਮੁਹੱਬਤ ਸੀ ਉਹਨੇ ਕਿਹਾ ਕਿ ਤੁਸੀਂ ਗਲਤ ਜਿਹੜਾ ਨਾ ਉਹ ਲੈ ਲਿਆ, ਹਾਲਾਂਕਿ ਮੈਂ ਤੁਹਾਡੇ ਨਾਲ ਸਹਿਮਤ ਹਾਂ ਤੁਹਾਡੇ ਵਿਚਾਰਾਂ ਨਾਲ ਤੁਹਾਡੀ ਜਜ਼ਬਾਤ ਨਾਲ, ਲੇਕਿਨ ਇਹ ਹੈ ਕਿ ਅਸੀਂ ਇੱਕ ਤਾਂ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੇ ਹਾਂ, ਦੂਸਰਾ ਇਹ ਹੈ ਕਿ ਸਾਰੇ ਸੀਨੀਅਰ ਅਫਸਰ ਨੇ, ਅਤੇ ਮੈਨੂੰ ਇਹ ਕਿਹਾ ਗਿਆ ਕਿ ਮੈਂ ਪਹਿਲਾਂ ਚੈੱਕ ਕਰਾਂਗਾ ਉਹਨੂੰ ਆਪ, ਕਿਉਂਕਿ ਉਹ ਸੀਨੀਅਰ ਅਫਸਰ ਸੀ। ਉਹਨਾਂ ਨੇ ਉੱਥੇ ਬੈਠੇ ਬੈਠੇ ਹੀ ਆਪਣੇ ਜਿਹੜੇ ਹੈ ਉਹ ਜਾਸੂਸਾਂ ਨੂੰ ਭੇਜ ਕੇ ਅਤੇ ਮੇਰੀ ਪਹਿਲਾਂ ਹਾਲਤ ਜਿਹੜੀ ਹੈ ਉਹ ਚੈੱਕ ਕਰਾਈ, ਲੇਕਿਨ ਇਹ ਕਿ ਉਹ ਬੜੇ ਸੀਨੀਅਰ ਔਰ ਬੜੇ ਹੀ ਸੁਲਝੇ ਹੋਏ ਅਫਸਰ ਸਨ, ਉਹਨਾਂ ਵਾਸਤੇ ਹਿੰਦੂ ਸਿੱਖ ਦਾ ਕੋਈ ਸਵਾਲ ਨਹੀਂ ਸੀ। ਉਹ ਕਹਿੰਦੇ ਸੀ ਕਿ ਬੰਦੇ ਠੀਕ ਹੋਣੇ ਚਾਹੀਦੇ ਨੇ, ਚਾਹੇ ਉਹ ਕੋਈ ਵੀ ਹੋਣ, ਕਿਸੇ ਵੀ ਧਰਮ ਨੂੰ ਮਜ਼ਹਬ ਨੂੰ ਬਿਲੋਂਗ ਕਰਨ ਵਾਲੇ ਹੋਣ। ਲਵ ਮੈਰਿਜ ਅੱਜ ਕੱਲ੍ਹ ਵੀ ਹੁੰਦੀ ਹੈ, ਲੇਕਿਨ ਆਪਾਂ ਦੇਖਦੇ ਹਾਂ ਜ਼ਿਆਦਾ ਟਿਕ ਨਹੀਂ ਪਾਉਂਦੀਆਂ, ਕੀ ਕਾਰਨ ਰਹਿੰਦੇ ਆ? ਤੁਹਾਡਾ ਇੱਕ ਲੰਬਾ ਐਕਸਪੀਰੀਅੰਸ ਹੈ। ਇਸ ਤਰ੍ਹਾਂ ਜੀ ਉਸ ਵੇਲੇ ਜਿਸ ਵੇਲੇ ਇਹ ਮੇਰਾ ਪਹਿਲਾ ਕੇਸ ਸੀਗਾ ਉਸ ਵੇਲੇ ਦਾ, ਇਹ 78 ਦੀ ਗੱਲ ਹੈ, 79 ਦੀ ਗੱਲ ਹੈ ਰਾਦਰ, ਔਰ ਤੁਸੀਂ ਹੈਰਾਨ ਹੋਵੋਗੇ ਕਿ 27 ਫਰਵਰੀ 1979 ਨੂੰ ਅਸੀਂ ਸ਼ਾਦੀ ਕੀਤੀ ਸੀ, ਇਹ ਵੀ ਫਰਵਰੀ ਹੈ। ਉਸ ਵੇਲੇ 14 ਸ਼ਾਦੀਆਂ ਹੋਰ ਹੋਈਆਂ ਸੀ ਇਸੇ ਤਰੀਕੇ ਨਾਲ, ਮੇਰੇ ਤੋਂ ਬਾਅਦ ਦੇਖਦੇ ਹੋਏ ਲਵ ਮੈਰਿਜਸ ਹੋਈਆਂ, ਲੇਕਿਨ ਉਹ ਸਾਰੀ ਦੀਆਂ ਸਾਰੀਆਂ ਫੇਲ ਹੋ ਗਈਆਂ। ਕਿਉਂ? ਕਿਉਂਕਿ ਸਿਰਫ ਜਿਹੜਾ ਕਿ ਜੇ ਤਾਂ ਪਿਆਰ ਮੁਹੱਬਤ ਦੀ ਗੱਲ ਹੋਵੇ, ਕੁਦਰਤ ਦੀ ਵਰਦਾਨ ਦੀ ਗੱਲ ਹੋਵੇ, ਤਾਂ ਫਿਰ ਤਾਂ ਬੜੀ ਵਧੀਆ ਹੋ ਜਾਂਦੀ ਹੈ। ਉਹਦੇ ਅੰਦਰ ਜੇ ਸਿਰਫ ਦੈਹਿਕ ਦੇਹ ਦੇ ਨਾਲ ਜੁੜਿਆ ਹੋਇਆ ਪਿਆਰ ਨਾ ਹੋਵੇ, ਜੇ ਅਧਿਆਤਮ ਦੇ ਨਾਲ ਜੁੜਿਆ ਹੋਇਆ ਪਿਆਰ ਹੋਵੇ, ਤਾਂ ਮੈਂ ਸਮਝਦਾ ਕਿ ਉਹ ਪਰਮਾਤਮਾ ਵੀ ਮਦਦ ਕਰਦਾ ਹੈ, ਸਮਾਜ ਵੀ ਮਦਦ ਕਰਦਾ ਹੈ, ਸਭ ਮਦਦ ਕਰਦੇ ਹੈ। ਮੈਂ ਇਹ ਨਹੀਂ ਕਹਿੰਦਾ ਕਿ ਵੀ ਤੁਸੀਂ ਪਿਆਰ ਨਾ ਕਰੋ, ਮੁਹੱਬਤ ਨਾ ਕਰੋ,
ਪਿਆਰ ਔਰ ਮੁਹੱਬਤ ਦੇ ਅੰਦਰ ਮਰਿਆਦਾ ਦਾ ਬਹੁਤ ਵੱਡਾ ਪਾਲਣਾ ਹੈ, ਉਹ ਅਸੀਂ ਜੇ ਕਰਦੇ ਰਹੀਏ ਤਾਂ ਅਸੀਂ ਸਹੀ ਹੋ ਸਕਦੇ ਹਾਂ ਜੀ। ਇਹ ਸਨ ਸਾਡੇ ਨਾਲ ਪ੍ਰਸਿੱਧ ਜਿਹੜੇ ਕਵੀ ਬਾਂਕਾ ਬਹਾਦੁਰ ਅਰੋੜਾ, ਜਿਨ੍ਹਾਂ ਨੇ ਆਪਣੀ ਪ੍ਰੇਮ ਕਹਾਣੀ ਜਿਹੜੀ ਸਾਡੇ ਸਾਹਮਣੇ ਰੱਖੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਜਿਹੜੀ ਅੱਜ ਦੀ ਜਨਰੇਸ਼ਨ ਹੈ ਉਹਨਾਂ ਨੂੰ ਵੀ ਸੁਨੇਹਾ ਦਿੱਤਾ ਹੈ ਕਿ ਪ੍ਰੇਮ ਜਿਹੜਾ ਹੈਗਾ ਉਸ ਦੇ ਵਿੱਚ ਸਮਰਪਣ ਹੋਣਾ ਹੀ ਇਹ ਸਭ ਕੁਛ ਹੈਗਾ, ਤਾਂ ਜੋ ਤੁਹਾਡੀ ਜਿਹੜੀ ਲਾਈਫ ਹੈ ਉਹ ਬਿਹਤਰ ਢੰਗ ਨਾਲ ਚੱਲ ਸਕੇ ਅਤੇ ਤੁਸੀਂ ਇਸ ਪ੍ਰੇਮ ਦੇ ਰਾਹੀਂ ਆਪਣੇ ਜਿਹੜੀ ਲਾਈਫ ਹੈ ਉਸ ਨੂੰ ਵਧੀਆ ਢੰਗ ਨਾਲ ਬਿਤਾ ਸਕੋ। ਪਠਾਨਕੋਟ ਤੋਂ ਜਤਿਨ ਸ਼ਰਮਾ, ਨਿਊਜ਼ 18 ਪੰਜਾਬ। ਪਤਾ ਹੈ ਮੁਝੇ ਕਿ ਕਿਆਮਤ ਕੇ ਦਿਨ ਤੱਕ ਤੇਰੇ ਇਸ਼ਕ ਮੇਂ ਡੂਬਾ ਲਿਖਾ ਹੁਆ ਖਤ, ਯੇ ਤਹਿਰੀਰ ਤੇਰੀ ਯੇ ਖਤ ਕੀ ਲਿਖਾਵਟ, ਜ਼ਿੰਦਾ ਰਹੇਗੀ ਬਾਂਕੇ ਕੇ ਦਿਲ ਮੇਂ, ਸੁਰਕਸ਼ਿਤ ਰਹੇਗੀ ਸੁਲਗਤੀ ਰਹੇਗੀ ਸੁਲਗਤੀ ਰਹੇਗੀ ਸੁਲਗਤੀ ਰਹੇਗੀ।